सर्व नौजवान सभा ने डीएसपी पदोन्नत होने पर ओंकार सिंह बरार को किया सम्मानित। थाना सिटी इंचार्ज के रूप में उनकी सेवाओं को किया याद। फगवाड़ा 19 जुलाई सर्व नौजवान सभा रजी डॉट फगवाड़ा ने पंजाब पुलिस के कत्रवैनिष्ठ अधिकारी ओंकार सिंह बरार को इंस्पेक्टर से डीएसपी पदोन्नत किए जाने पर उनके सम्मान में एक समागम का आयोजन स्थानीय हेयर पैलेस में किया। सभा के प्रधान सुथविंद्र सिंह की अगुवाई में आयोजित कार्यक्रम के दौरान नगर सुधार ट्रस्ट फगवाड़ा के चेयरमैन कश्मीर सिंह मल्ली एडवोकेट के अलावा सभा की सलाहकार कमेटी सदस्य अवतार सिंह मंड, संतोष कुमार गोगी, राजकुमार मट्टू, जतिंद्र सिंह कुंदी और प्रिंसिपल गुरमीत सिंह पलाही विशेष रूप से उपस्थित रहे। सभी महानुभवों द्वारा डीएसपी ओंकार सिंह बरार का समागम में पहुंचने पर गर्मजोशी के साथ स्वागत किया गया। इस दौरान सभा के सदस्यों ने उन्हें श्री दरबार साहिब अमृतसर का सुंदर चित्र एवं दोशाला भेंट कर सम्मानित किया। प्रधान सुथविंद्र सिंह ने फगवाड़ा में बतौर थाना सिटी इंचार्ज उनकी सेवाओं को स्मरण करते हुए कहा कि कोरोना काल में बतौर एसएचओ सिटी उन्होंने न केवल सभा द्वारा किए जा रहे जनसेवा कार्यों में बहुमूल्य सहयोग दिया, बल्कि एक योद्धा की तरह कोरोना वायरस जैसी भयानक बीमारी की परवाह न करते हुए स्वयं फगवाड़ा की सड़कों पर क्षेत्रवासियों को हर संभव मदद पहुंचाने का प्रयास किया, जिसके चलते दो बार वे खुद भी कोविड संक्रमण की चपेट में आए, लेकिन उन्होंने अपने कर्तव्य से मुंह नहीं फेरा। एडवोकेट कश्मीर सिंह मल्ली और अवतार सिंह मंड ने कहा कि बतौर एसएचओ ओंकार सिंह बरार ने पूरी मेहनत और लगन से फगवाड़ा शहर में कानून व्यवस्था की बहाली सुनिश्चित की। उन्होंने विश्वास जताया कि डीएसपी पदोन्नति के बाद भी उनकी सर्वोत्तम सेवाएं पुलिस विभाग और जनता को मिलती रहेंगी। संतोष कुमार गोगी ने ओंकार सिंह बरार को शुभकामनाएं देते हुए कहा कि थाना सिटी के इंचार्ज के तौर पर ओंकार सिंह बरार शहर के काफी लोकप्रिय पुलिस अधिकारी थे और वे सामाजिक संगठनों के साथ मिलकर कोविड लॉकडाउन के दौरान आम लोगों का साथ निभाते रहे। डीएसपी ओंकार सिंह बरार ने सभा से मिले सम्मान के लिए हार्दिक आभार व्यक्त किया और कहा कि उन्होंने हमेशा अपना कर्तव्य पूरी ईमानदारी से निभाया है और नई जिम्मेदारी को भी उसी कर्तव्यनिष्ठा के साथ निभाने का प्रयास करेंगे। मंच संचालन लेक्चरार हरजिंद्र गोगना ने बाखूबी निभाई। इस अवसर पर रशपाल राय गुप्ता, सुथविंद्र सिंह साल, डा विजय कुमार, साहिबजीत साबी, जशन मेहरा, मनदीप बासी, नरिंदर सैनी, राकेश कोछर, गुरदीप सिंह तुली, विक्की सिंह, रविंदर सिंह राय, राजकुमार राजा आदि उपस्थित थे। अज सर्व नौजवान सभा वालों साढ़े होनहार अफसर ओंकार सिंह बराड़ की तरक्की के उपर डीएसपी बनत उपर उन्होंने सन्मान के प्रोग्राम का आयोजन किया गया, जिद फगवाड़े के बखरे बखरे प्रबंधे बखरिया बखरिया पार्टियां के नुमाइंदे शामिल होए आ और असी इस मौके के उत्ते ओंकार सिंह बराड़ जी को बधाई दी है और आस की आ जिदा की सर्विस उन्होंने पहला दिती आ समाज में लोग सेवा वास्ते लोगों के चंगे भले वास्ते उदा ही परमात्मा अगर अरदास करते हैं भी वड्डी उन्नत होने के उत्ते तरक्की होने के उत्ते वो होर समाज सेवा के काम जिहड़े वध चढ़ के करनगे और लोगों को इंसाफ दवाउण दे विच सफल होणगे और इदां दे अफसरां नूं सन्मानित करना साडे समाज का फर्ज बनता और इस फर्ज नूं देखते हुए अज सर्व नौजवान सभा वल्लों उन्हां नूं सम्मानिया गया। इस मौके पर सदा धन्नवाद करदा कि मैनू इन्ने विद्वानां च सूझवान समाज कारकुनां च बैठण का मौका ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕੰਮ ਬਣਾਇਆ।
ਕਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ। ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਇਹਦੇ ਪੁਲਿਸ ਅਫਸਰ ਜਿਹੜਾ ਵਿਚਰਿਆ ਉਹ ਪੁਲਿਸ ਦਾ ਅਤੇ ਪਬਲਿਕ ਇੱਕ ਦੋ ਪਹਿਲੂ ਨੇ, ਮੈਂ ਇੱਕ ਅਤੇ ਤੁਸੀਂ ਸਾਰੀ ਸੁਸਾਇਟੀ। ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ, ਜੋ ਸੁਸਾਇਟੀ ਚਾਹੁੰਦੀ ਸੀ ਲਾਅ ਐਂਡ ਆਰਡਰ ਬਿਹੇਵੀਅਰ ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਅਤੇ ਮੈਂ ਉਹਨੂੰ ਚਲਾਇਆ, ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ, ਤੁਸੀਂ ਵੀ ਮੇਰੀ ਜਗ੍ਹਾ ਬੈਠੋ। ਜਾਂ ਮੈਂ ਜਦੋਂ ਐਜ ਏ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋ ਤਾਂ ਕੁਛ ਨਹੀਂ ਆ, ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਅਤੇ ਕੁਛ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਛ ਪਰਿਵਾਰ 'ਚ ਮਿਲੀਆਂ, ਉੱਥੋਂ 5 ਨਹੀਂ 10% ਮਿਲ ਗਈਆਂ ਹੋਣੀਆਂ, ਕੁਛ ਮੇਰੇ ਟੀਚਰ ਸਾਹਿਬਾਂ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ 'ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਰ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ। ਮੈਂ ਕਰੀਬ 20 ਸਾਲ ਲਗਾਤਾਰ ਜੋਬ ਐਜ ਏ ਐਸਐਚਓ ਕੰਪਲੀਟ ਕੀਤੀ ਹੈ। ਇਹ ਮੈਨੂੰ ਸੁਸਾਇਟੀ 'ਚੋਂ ਪਬਲਿਕ 'ਚੋਂ ਮਿਲਿਆ, ਬਹੁਤ ਸਾਰਾ ਕੁਛ ਮੇਰੇ ਸੀਨੀਅਰ ਆਫਿਸਰ ਤੋਂ ਮਿਲਿਆ। ਮੇਰੇ ਕਾਪੀ ਕਰਨ ਦਾ ਵੀ ਥੋੜ੍ਹਾ ਜਿਹਾ ਕਹਿ ਸਕਦਾ ਮੈਂ ਰੱਖਦਾ ਕਿ ਕਿਤੇ ਨਾ ਕਿਤੇ ਪਬਲਿਕ 'ਚੋਂ ਜਾਂ ਕਿਸੇ ਆਫਿਸਰ 'ਚੋਂ, ਭਾਵੇਂ ਜੁਡੀਸ਼ੀਅਲ ਦਾ ਚਾਹੇ ਸਾਡੇ ਡਿਪਾਰਟਮੈਂਟ ਦਾ ਚਾਹੇ ਸਿਵਲ ਦਾ, ਮੈਂ ਜ਼ਰੂਰ ਕਾਪੀ ਕਰਦਾ ਕਿ ਮੈਨੂੰ ਆ ਜੇ ਕਰੂੰਗਾ ਤਾਂ ਸ਼ਾਇਦ ਮੇਰੀ ਬਿਹਤਰੀ ਲਈ ਹੋ ਸਕਦਾ। ਅਤੇ ਬਹੁਤ ਸਾਰੀਆਂ ਮੈਂ ਇਹੋ ਜਿਹੇ ਕੰਮ ਵੀ ਕੀਤੇ ਹੋਣੇ ਆ ਚੱਲਦੇ ਕੰਮ 'ਚ ਜਿਹੜੇ ਪਬਲਿਕ ਨੂੰ ਮੇਰੇ ਅਲਫਾਜ਼ ਜਾਂ ਮੇਰੀ ਵਰਕਿੰਗ ਕਿਸੇ ਤਰ੍ਹਾਂ ਦੀ ਇਫੈਕਟ ਕੀਤੀ ਹੋਵੇ, ਉਹ ਮੇਰੀ ਜੇ ਕੀਤੀ ਆ ਤਾਂ ਉਹਦੇ 'ਚ ਮੇਰਾ ਨਿੱਜੀ ਇੰਟਰਸਟ ਕੋਈ ਨਹੀਂ ਸੀ। ਉਹ ਮੈਂ ਇੱਕ ਐਜ ਏ ਪੁਲਿਸ ਅਫਸਰ ਲਾਅ ਨੂੰ ਇੰਪਲੀਮੈਂਟ ਕਰਨਾ ਅਤੇ ਉਹਦੇ ਕਰਦੇ ਕਰਦੇ ਹੋ ਵੀ ਹੋਵੇ, ਉਹਦੇ ਮੁਆਫ਼ੀ ਤਾਂ ਨਹੀਂ ਮੰਗੂੰਗਾ, ਪਰ ਮੇਰੀ ਅਟੈਨਸ਼ਨ ਜਿਹੜੀ ਹੈ ਉਹ ਪੋਜ਼ਿਟਿਵ ਰਹੀ ਉਹਦੇ 'ਚ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ 'ਤੇ ਹੱਥ ਰੱਖਿਆ ਸਾਰਿਆਂ ਨੇ ਇਵੇਂ ਰੱਖੋ, ਔਰ ਜਿਹੜਾ ਤੁਸੀਂ ਆਸਾਂ ਰੱਖੀ ਹੈ ਅਤੇ ਪਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਅਤੇ ਮੈਂ ਵੀ ਪਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਇਸ ਸ਼ਹਿਰ 'ਚ ਮੈਂ ਜਦੋਂ ਫਗਵਾੜੇ ਮੇਰੀ ਪੋਸਟਿੰਗ ਹੋਈ ਨਾ, ਮੈਂ ਮਹਿਸੂਸ ਕੀਤਾ ਯਾਰ ਇੱਥੇ ਧਰਨਿਆਂ ਧੁਰਨਿਆਂ ਦਾ ਸ਼ਹਿਰ ਹੋ ਗਿਆ ਹੈ ਤਾਂ, ਅਤੇ ਮੈਂ ਕਿੱਥੇ ਲੱਗ ਗਿਆ। ਥੋੜ੍ਹਾ ਇੱਕ ਦਿਨ ਦੋ ਦਿਨ ਹਫ਼ਤਾ ਲੰਘਿਆ, ਮੈਨੂੰ ਲੱਗਿਆ ਯਾਰ ਮੈਂ ਜਲੰਧਰੋਂ ਇੱਥੇ ਆ ਕੇ ਸੌਖਾ ਹੋ ਗਿਆ। ਮੈਂ 2 ਸਾਲ ਦੇ ਕਰੀਬ ਇੱਥੇ ਆਪਣਾ ਟਾਈਮ ਪੂਰਾ ਕੀਤਾ, ਇੱਕ ਵੀ ਪ੍ਰੋਟੈਸਟੀ ਸੱਜਣ ਨੇ ਆ ਕੇ ਮੈਨੂੰ ਧਰਨੇ ਦਾ ਵਰਡ ਯੂਜ਼ ਨਹੀਂ ਕੀਤਾ। ਮੈਂ ਸਾਰਿਆਂ ਦਾ ਉਹਦਾ ਥੈਂਕਫੁੱਲ ਹਾਂ ਕਿ ਮੇਰੇ ਕੀਤੇ ਕੰਮ ਨੂੰ ਸਾਰਿਆਂ ਨੇ ਸਪੋਰਟ ਕੀਤਾ। ਮੈਂ ਬਹੁਤ ਸਾਰੇ ਬੰਦਿਆਂ ਨੂੰ ਬਹੁਤ ਸਾਰੀ ਸਖਤੀ ਵਰਤੀ, ਔਰ ਸਖਤੀ ਵਰਤੋਂ ਤੋਂ ਬੰਦਾ ਜੇਲ੍ਹ ਵੀ ਆ ਗਿਆ ਬਾਅਦ 'ਚ, ਉਹਨੇ ਵੀ ਆ ਕੇ ਥੈਂਕਸ ਕੀਤਾ ਅਤੇ ਮੇਰੇ 'ਚ ਹੋਰ ਕੰਫੀਡੈਂਸ ਆ। ਫਿਰ ਇੱਕ ਸਾਡੇ ਬੜੀ ਭਿਆਨਕ ਬਿਮਾਰੀ ਕੋਵਿਡ ਫੈਲਿਆ, ਮੈਨੂੰ ਆਪਣੇ ਆਪ 'ਚ ਕਦੇ ਕਦੇ ਹਾਸਾ ਵੀ ਆਉਂਦਾ ਸੀ ਜਦੋਂ ਮੇਰੀ ਗੱਡੀ ਲੰਘ ਨਹੀਂ, ਲੋਕਾਂ ਨੇ ਦਰਵਾਜ਼ੇ ਬੰਦ ਕਰ ਲੈਂਦੇ, ਰੇਹੜੀ ਵਾਲੇ ਨੇ ਰੇਹੜੀ ਦੇ ਥੱਲੇ ਵੜ ਦਿੰਦੇ। ਮੈਂ ਕਿਹਾ ਯਾਰ ਮੈਂ ਜੇ ਮੇਰੇ ਤੋਂ ਇਹ ਡਰਦੇ ਆ ਨਾ ਤਾਂ ਸ਼ਾਇਦ ਇਹ 'ਚ ਕੋਈ ਭਲਾ ਹੀ ਹੈ। ਉਹ ਡਰਦਾ ਬਹੁਤ ਸਾਰਾ ਫਾਇਦਾ ਹੋਇਆ, ਮੈਂ ਵੀ ਸੇਫ ਹੋਇਆ, ਤੁਸੀਂ ਵੀ ਸੇਫ ਹੋਏ। ਸਾਡੇ ਇੱਥੋਂ ਦੇ ਲਾਅ ਆਰਡਰ ਨੂੰ ਦੇਖ ਕੇ ਅਦਰ ਡਿਸਟ੍ਰਿਕਟ ਅਦਰ ਆਫਿਸਰ, ਉਦੋਂ SSP ਸਾਹਿਬ ਸਤਿੰਦਰ ਸਿੰਘ ਜੀ ਸੀਗੇ, ਸ਼ਾਇਦ ਉਹਨਾਂ ਨੂੰ ਵੀ ਕਿਸੇ ਨੇ ਆਫਿਸਰ ਨੇ ਐਪਰੀਸ਼ੀਏਟ ਕੀਤਾ ਹੋਵੇ। ਸਾਨੂੰ ਬਾਹਰਲੇ ਪੁੱਛਦੇ ਸੀ ਤੁਸੀਂ ਪਬਲਿਕ ਨੂੰ ਕਿਵੇਂ ਸੈਟ ਰੱਖਿਆ, ਮੈਂ ਕਿਹਾ ਅਸੀਂ ਨਹੀਂ ਰੱਖਿਆ, ਪਬਲਿਕ ਨੇ ਆਪਦੇ ਅਨੁਸਾਰ ਸਾਨੂੰ ਢਾਲ ਲਿਆ ਕਿ ਨਹੀਂ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਇਹਨੂੰ ਇੰਪਲੀਮੈਂਟ ਕਰੋ। ਸ਼ਹਿਰ 'ਚ ਕਿਸੇ ਨੇ ਡੋਨੇਸ਼ਨ ਤੋਂ ਮਨਾ ਨਹੀਂ ਕੀਤਾ,
ਇੱਥੋਂ ਤੱਕ ਕਿ ਮੇਰੇ ਥਾਣੇ 'ਚ 500 ਦੇ ਕਰੀਬ ਕਿੱਟ ਰੋਜ਼ਾਨਾ 24 ਘੰਟੇ ਪਈ ਰਹਿੰਦੀ ਸੀ। ਜੇ 150 ਨਿਕਲਦੀ ਸੀ ਤਾਂ 200 ਕਿੰਨੀ ਥਾਣੇ 'ਚ ਆ ਜਾਂਦੀ। ਹੋ ਸਕਦਾ ਕਿਸੇ ਥਾਣੇ 'ਚ ਇੰਨਾ ਸਮਾਨ ਨਾ ਹੋਵੇ। ਜਦੋਂ ਮੈਂ ਇੱਥੋਂ ਟ੍ਰਾਂਸਫਰ ਹੋ ਗਿਆ, ਸੋਰੀ ਕੋਵਿਡ ਖਤਮ ਹੋ ਗਿਆ, ਤਾਂ ਉਹਨਾਂ ਜੀ ਸਾਡੇ ਅੱਜ ਪਰਿਵਾਰਕ ਮੈਂਬਰ ਸਰਦਾਰ ਅਮਰਦਾਸ ਸਿੰਘ ਜੀ ਬਰਾੜ, ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਜ਼ਿਕਰ ਕਰਨਾ ਚਾਹੁੰਦਾ ਵੀ ਜਿੱਦਣ ਦੀ ਪ੍ਰਮੋਸ਼ਨ ਹੋਈ ਆ, ਨਾਂ ਪੜਿਆ ਗਿਆ, ਤੇ ਮੈਂ ਇੱਕ ਛੋਟੀ ਜਿਹੀ ਗੱਲ ਪ੍ਰਾਈਜ਼ ਸਾਹਿਬ ਦੱਸਣ ਲੱਗਾ ਵੀ ਇੱਕ ਮੈਂ ਦੋ ਪੋਸਟਾਂ ਪਾਈਆਂ, ਓਂਕਾਰ ਸਿੰਘ ਬਰਾੜ ਤੇ ਮਨਮੋਹਨ ਸਿੰਘ ਦੀਆਂ। ਔਰ ਜਿਹੜੀਆਂ ਮਨ ਸਾਹਿਬ ਸਾਰਿਆਂ ਨਾਲੋਂ ਵੱਧ ਜਿੱਥੇ ਲਾਈਕ ਜਾਂ ਜਿੱਥੇ ਵੱਧ ਤੋਂ ਵੱਧ ਜਿਹੜੀ ਦੇਖਿਆ ਸ਼ੇਅਰ ਕੀਤੀਆਂ ਗਈਆਂ, ਉਹ ਬਰਾੜ ਸਾਹਿਬ ਦੀਆਂ ਜਿਹੜੀ ਪੋਸਟ ਸੀਗੀ ਫੇਸਬੁੱਕ ਦੇ ਉੱਤੇ ਸਾਰਿਆਂ ਨਾਲ ਵੱਧ ਸ਼ੇਅਰ ਕੀਤੀ ਗਈ। ਇੱਕ ਤਾਂ ਇਹਨਾਂ ਲਈ ਬਹੁਤ ਮਤਲਬ ਸਾਡੇ ਲਈ ਫਕਰ ਵਾਲੀ ਗੱਲ ਆ। ਦੂਸਰੀ ਗੱਲ, ਤੁਸੀਂ ਤੁਹਾਨੂੰ ਯਾਦ ਹੋਣਾ ਵੀ ਕੋਰੋਨਾ ਕਾਲ ਦੇ ਵਿੱਚ ਠੀਕ ਆ, ਮਤਲਬ ਪੰਜਾਬ ਵੀ ਸਾਡਾ ਇਹਨਾਂ ਨੇ ਕੀਤਾ, ਬੱਚਾ ਜਨਮ ਲੈ ਲਿਆ ਜੀ, ਭਾਈ ਸਾਹਿਬ ਬੱਚੇ ਨੇ ਜਨਮ ਲੈ ਲਿਆ ਔਰ ਇਹਨਾਂ ਨੂੰ ਬੁਲਾਇਆ ਗਿਆ ਵੀ ਬੱਚੇ ਦਾ ਨਾਂ ਓਂਕਾਰ ਸਿੰਘ ਬਰਾੜ ਦੇ ਨਾਂ ਤੇ ਰੱਖਣਾ, ਕਿੱਡੀ ਵੱਡੀ ਗੱਲ ਆ ਜੀ। ਕੋਈ ਪੁਲਿਸ ਦੇ ਮੁਲਾਜ਼ਮ ਦੇ ਨਾਂ ਨਹੀਂ ਰੱਖਦਾ। ਔਰ ਜਿੱਥੇ ਕੇਕ ਕੱਟਣਾ ਬਰਾੜ ਸਾਹਿਬ ਨੂੰ ਬੁਲਾਉਂਦੇ ਸੀਗੇ ਵੀ ਘਰ ਨਹੀਂ ਤਾਂ ਕੋਈ ਘਰ ਪੁਲਿਸ ਵਾਲਿਆਂ ਨੂੰ ਬੁਲਾਉਂਦਾ ਨਹੀਂ, ਮਤਲਬ ਅੰਦਰ ਵਾੜਦਾ ਨਹੀਂ, ਪਰ ਨਹੀਂ ਜਿਹੜੀਆਂ ਮੰਨ ਲਓ ਅਫਸਰ ਵਧੀਆ ਹੁੰਦੇ ਉਹਨਾਂ ਦੀ, ਇਹ ਸਾਨੂੰ ਫਖਰ ਦੀ ਗੱਲ ਹੈ ਵੀ ਬਰਾੜ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਕੋਰੋਨਾ ਕਾਲ ਦੇ ਵਿੱਚ। 2 ਮਹੀਨੇ ਅਸੀਂ ਲਗਾਤਾਰ ਮੰਨ ਲਓ ਸੇਵਾ ਕੀਤੀ ਲੋਕਾਂ ਦੀ, ਪਰ ਇਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਰਿਹਾ ਜਿੱਥੇ ਵੀ ਗਏ ਆ, ਚਾਹੇ ਦਵਾਈਆਂ ਦੀ ਲੋੜ ਪਈ ਆ, ਚਾਹੇ ਮੰਨ ਲਓ ਰਾਸ਼ਨ ਦੀ ਲੋੜ ਪਈ ਆ, ਜਿੱਥੇ ਵੀ ਲੋੜ ਪਈ ਆ ਅਸੀਂ ਨਾਲ ਜਾਂਦੇ ਰਹੇ ਆ। ਦੂਸਰੀ ਗੱਲ, ਮੱਟੂ ਸਾਹਿਬ ਬੈਠੇ ਨੇ, ਜਦੋਂ ਵੀ ਕਿਤੇ ਲੋੜ ਹੁੰਦੀ ਆ ਅਫਸਰਾਂ ਵਾਲੀ ਗੱਲ ਨਹੀਂ ਹੁੰਦੀ ਜੀ। ਹੁਣ ਮੈਨੂੰ ਕਹਿੰਦੇ ਮੱਟੂ ਸਾਹਿਬ ਇੱਕ ਦਿਨ ਕਹਿੰਦੇ ਵੀ ਤੁਸੀਂ ਯਾਰ ਘਰ ਆਓ ਵੀ ਆਪਾਂ ਕਿਸੇ ਦਿਨ ਬੈਠੀਏ ਚਾਹ ਪਾਣੀ ਪੀਏ। ਮੈਂ ਕਿਹਾ ਜੀ ਤੁਸੀਂ ਸਾਡੇ ਘਰ ਦੇ ਮੈਂਬਰ ਹੋ, ਇੱਥੇ ਬਰਾੜ ਸਾਹਿਬ, ਮੈਂ ਬਰਾੜ ਸਾਹਿਬ ਨੂੰ ਫੋਨ ਕੀਤਾ, ਬਰਾੜ ਸਾਹਿਬ ਕਹਿੰਦੇ ਘਰੇ ਆ ਜਾਓ ਤੁਸੀਂ ਜੀ, ਮੰਨ ਲਓ ਮੈਂ ਕਹਿੰਦੀ ਜੀ ਅਸੀਂ ਤੁਸੀਂ ਥਾਣੇ ਆ ਜਾਵਾਂਗੇ ਜਿੱਥੇ ਤੋਂ, ਨਹੀਂ ਕਹਿੰਦੇ ਘਰੇ ਆ ਜਾਓ, ਆਪਾਂ ਕਹੇ ਜੀ ਠੀਕ ਹੈ ਜੀ। ਚਲੋ ਇਸ ਕਰਕੇ ਸਾਰਿਆਂ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਬਰਾੜ ਸਾਹਿਬ ਨੂੰ, ਅਸੀਂ ਇਹ ਵੀ ਆਸ ਰੱਖਦੇ ਹਾਂ ਵੀ ਗਾਂਹ ਤੋਂ ਵੀ ਇੱਥੇ ਪ੍ਰਮੋਸ਼ਨ ਪਰਮਾਤਮਾ ਕਰਦਾ ਰਹੇ ਤਾਂ ਅਸੀਂ ਬੁਲਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ ਮਿਹਰਬਾਨੀ। ਉਸ ਤੋਂ ਪਹਿਲਾਂ ਇੱਕ ਆਪਾਂ ਛੋਟਾ ਜਿਹਾ, ਅੱਜ ਸਰਵ ਨੌਜਵਾਨ ਸਭਾ ਫਗਵਾੜਾ ਵੱਲੋਂ ਪੁਰਾਣੇ ਸਮੇਂ ਦੇ ਅੰਦਰ ਫਗਵਾੜਾ ਸ਼ਹਿਰ ਦੇ ਅੰਦਰ SHO ਸਾਹਿਬ ਰਹੇ ਓਂਕਾਰ ਸਿੰਘ ਬਰਾੜ ਜੀ, ਜਿਹੜੇ ਅੱਜ DSP ਸਾਹਿਬ ਬਣੇ ਆ, ਉਹਨਾਂ ਦੀ ਇਸ ਤਰੱਕੀ ਦੇ ਲਈ, ਉਹਨਾਂ ਨੂੰ ਮੁਬਾਰਕਬਾਦ ਦੇਣ ਲਈ, ਉਹਨਾਂ ਨੂੰ ਸਨਮਾਨਿਤ ਕਰਨ ਲਈ ਇੱਕ ਪ੍ਰੋਗਰਾਮ ਰੱਖਿਆ ਸੀ ਸਰਵ ਨੌਜਵਾਨ ਸਭਾ ਨੇ। ਔਰ ਬਹੁਤ ਹੀ ਵਧੀਆ ਲੱਗਦਾ ਜਦੋਂ ਚੰਗੇ ਅਫਸਰ ਸਾਹਿਬਾਨ ਜਿਹੜੇ ਆ ਤਰੱਕੀ ਕਰਦੇ ਆ, ਤਾਂ ਸਾਨੂੰ ਉਹਨਾਂ ਦੀਆਂ ਜਿਹੜੀਆਂ ਯਾਦਾਂ ਵਾ ਉਹ ਹਮੇਸ਼ਾ ਯਾਦ ਰਹਿੰਦੀਆਂ। ਔਰ ਅੱਜ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਆ, ਉਹ ਅਫਸਰ ਨੇ ਜਿਨ੍ਹਾਂ ਨੇ ਕੋਰੋਨਾ ਕਾਲ ਦੌਰਾਨ ਪੂਰੇ ਫਗਵਾੜੇ ਦੀ ਸੇਵਾ ਕੀਤੀ ਆ। ਔਰ ਖਾਸ ਕਰਕੇ ਸਾਡਾ ਇਹਨਾਂ ਦਾ ਵਾਹ ਪੈਂਦਾ ਰਿਹਾ ਕਿ ਅਸੀਂ ਉਸ ਟਾਈਮ ਵਿਰੋਧੀ ਧਿਰ ਦੇ ਵਿੱਚ ਸੀ, ਪਰ ਇਹਨਾਂ ਨੇ ਕਦੀ ਵੀ ਪੱਖਪਾਤ ਨਹੀਂ ਕੀਤਾ, ਇਹਨਾਂ ਨੇ ਸਭ ਦੀ ਸੇਵਾ ਕੀਤੀ ਆ, ਔਨ ਮੈਰਿਟ ਕੰਮ ਕੀਤੇ ਆ। ਔਰ ਮੈਂ ਬਹੁਤ ਹੀ ਖੁਸ਼ ਨਸੀਬ ਹਾਂ ਕਿ ਅਜਿਹੇ ਅਫਸਰਾਂ ਦੇ ਨਾਲ ਅਸੀਂ ਕੰਮ ਕਰਦੇ ਰਹੇ ਹਾਂ ਕੋਰੋਨਾ ਕਾਲ ਦੌਰਾਨ, ਔਰ ਅੱਜ ਵੀ ਇਹ ਤਰੱਕੀ ਕਰਕੇ ਅੱਗੇ ਵਧੇ ਆ। ਸਰਵ ਨੌਜਵਾਨ ਸਭਾ ਦੀ ਸਾਰੀ ਟੀਮ ਨੇ ਇਹਨਾਂ ਨੂੰ ਅੱਜ ਮੁਬਾਰਕਬਾਦ ਦਿੱਤੀ ਆ, ਕਿਉਂਕਿ ਅਜਿਹੇ ਅਫਸਰ ਸਾਹਿਬਾਨ ਜਿਹੜੇ ਆ ਹਮੇਸ਼ਾ ਹੀ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦੇ ਆ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦਾ ਭਵਿੱਖ ਬਚਾਉਣਾ, ਮਾੜੇ ਅਨਸਰਾਂ ਨੂੰ ਨਕੇਲ ਪਾਉਣੇ ਆ, ਸਾਨੂੰ ਇੱਕ ਸਕੂਨ ਵਾਲਾ ਸਮਾਜ ਦੇਣਾ ਵਾ, ਔਰ ਚੰਗੀ ਸੋਚ ਲਈ ਪ੍ਰੇਰਿਤ ਕਰਨ ਲਈ ਸਾਡੇ ਨੌਜਵਾਨਾਂ ਨੂੰ ਅੱਗੇ ਵਧਾਉਣਾ ਵਾ। ਤੇ ਅੱਜ ਸਰਵ ਨੌਜਵਾਨ ਸਭਾ ਨੇ ਬਹੁਤ ਵੱਡਾ ਉਪਰਾਲਾ ਕਰਕੇ ਅੱਜ ਇਹਨਾਂ ਦਾ ਸਨਮਾਨ ਕੀਤਾ ਵਾ। ਔਰ ਮੈਂ ਸਾਰੇ ਸਮਾਜ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਅਜਿਹੇ ਅਫਸਰ ਸਾਹਿਬਾਨਾਂ ਦਾ ਜਿਨ੍ਹਾਂ ਨੂੰ ਸਤਿਕਾਰ ਕਰ ਲਈਏ ਬਹੁਤ ਘੱਟ ਆ, ਜਿਨ੍ਹਾਂ ਨੇ ਲੋਕਾਂ ਦੇ ਦੁੱਖਾਂ ਵਿੱਚ ਖੜ ਕੇ ਦੁਖੀਆਂ ਗਰੀਬਾਂ ਦੀ ਬਾਂਹ ਫੜੀ ਆ, ਔਰ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਹਮੇਸ਼ਾ ਹੀ ਨਕੇਲ ਪਾਈ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।